ਕਾਂ ਤੇ ਲਾਲੀ ਦਾ ਕਿੱਸਾ ਅੱਜ ਸਹੀ ਤੋ ਆਪ ਕੋ ਸੁਣਵੈ ਨੇ ਹੈ ਕਾਂ ਤੇ ਲਾਲੀ ਦਾ ਕਿੱਸਾ ਕਾਂ ਤੇ ਲਾਲੀ ਆਪੋ ਤੇ ਸੰਗਤੀ ਹਨ ਉਹਨਾਂ ਦੇ ਹਾਲ ਨੇ ਇੱਕ ਬੈਦ ਨਾਲ ਨਾਲ ਹਨ ਦੋਹਾ ਸੁਖਨ ਕੀ ਤਾ ਜੋ ਜਿੰਦੇ ਅੰਡੇ ਪਹਿਲੇ ਥੈ ਰਲ ਕੇ ਕਾਸੂ ਕਾਂ ਅੰਡੇ ਦਿੱਤੇ ਲਾਲੀ ਆਈ ਤੇ ਖਾ ਗਈ ਜਦ ਲਾਲੀ ਅੰਡੇ ਦਿੱਤੇ ਤਾਂ ਕਾਂ ਖਾਉਣ ਕੋ ਆ ਗਿਆ ਤਾਂ ਲਾਲੀ ਆਖਿਆ ਮੈਂ ਵਾਦੇ ਤੇ ਕਾਇਮਾ ਪਰ ਤੇਰੀ ਚੁੰਝ ਪਲੀ ਤੇ ਵਾਨੀ ਕੋ ਧੋਕਿਆ ਤੇ ਵਲ ਅੰਡੇ ਖਾ ਕਾਂ ਆਪਣੀ ਚੁੰਝ ਧੋਣ ਕਿਤੇ ਨਦੀ ਕੋ ਲਗਿਆ ਤੇ ਆਖੇ ਉਸ ਮੇ ਕੁੰਝ ਚੁੰਝ ਧੋਵਣ ਦੇ ਨਦੀ ਆਖਿਆ ਜੇ ਤੂੰ ਘੜਾ ਘੇਣਾ ਉਹ ਕੋ ਭਰ ਗੈਨ ਤੇ ਵਲ ਆਪਣੀ ਚੁੰਝ ਕੋ ਵਾਟੇ ਧੋਗੈਨ ਕਾਂ কুমਹਾਰ ਕੋ ਲਗਿਆ ਜੋ ਮੈ ਕੋ ਘੜਾ ਬਣਾ ਦੇ কুমਹਾਰ ਆਖਿਆ ਤੂੰ ਮਿੱਟੀ ਘੇਣਾ ਮੈਂ ਤੇ ਕੋ ਘੜਾ ਬਣਾ ਦੇਣਾ ਕਾਂ ਮਿੱਟੀ ਕੋ ਲਗਿਆ ਜੋ ਮੈਂ ਤੇ ਕੋ ਘੇਨਵੇ ਨਾ ਤੂੰ ਕੁਝ ਮਿੱਟੀ ਮੇ ਕੋ ਦੇਚਾ ਮਿੱਟੀ ਆਖਿਆ ਤੂੰ ਹਰਨ ਦਾਸ ਸਿੰਘ ਘੇਨ ਕੇ ਆਤ ਮਿੱਟੀ ਪਾਟਵਾਨ ਕਾ ਹਰਨ ਕੋਲ ਗਿਆ ਹਰਨ ਆਖਿਆ ਤੂੰ ਕੁੱਤੇ ਘੇਨਾ ਉਹ ਮੇ ਕੁਮਾਰਨ ਅਤੇ ਤੂੰ ਮੇਰਾ ਸਿੰਘ ਘੇਨਵਾਨ ਕਾ ਕੁੱਤੇ ਕੋਲ ਗਿਆ ਜੋ ਮੇਰੇ ਨਾਲ ਜੁਲੋ ਹਰਨ ਕੁਮਾਰ ਕੇ ਮੇ ਕੂੰ ਸਿੰਘ ਘੇਨ ਦਿਓ ਕੁੱਤਾ ਆਖਿਆ ਸਾਗੋ ਖੀਰ ਪਿਲਾ ਸੋ ਤੱਕੜੇ ਥਿਓ ਤੋ ਵਲ ਤੇ ਨਾਲ ਜੁਲ ਕੇ ਹਰਨ ਕੁਮਾਰ ਦੇਸ ਕਾ ਮਾਂਝ ਕੁਲ ਗਿਆ ਇਹਨੇ ਮੈਨੂੰ ਖੀਰ ਦੇ ਜੋ ਮੈਂ ਕੁੱਤਿਆਂ ਨੂੰ ਪਿਲਾਵਣੇ ਮਾਂ ਜਾ ਗਿਆ ਤੂੰ ਘਾ ਘਿਨ ਆ ਮੈਂ ਖਾਵਾਂ ਤੇ ਤੇ ਕੋ ਖੀਰ ਦੇਵਾਂ ਕਾ ਘਾ ਕੁਲ ਗਿਆ ਜੋ ਮੈਂ ਤੇ ਕੋ ਕਪਕੇ ਮਾਂਝ ਕੋ ਘਰੇਣਾ ਮਾਂਝ ਤੇ ਕੋ ਖਾ ਕੇ ਮੈਨੂੰ ਖੀਰ ਦੇਸੀ ਘਾ ਆ ਗਿਆ ਤੂੰ ਦਾਤਰੀ ਘਿਨ ਕੇ ਆਤ ਮੈਂ ਕੋ ਕਪ ਘਿਨ ਕਾ ਘਾ ਕਪਣ ਕੀ ਤੇ ਦਾਤਰੀ ਘਿਨਣ ਲੋਹਾਰ ਕੁਲ ਗਿਆ ਲੋਹਾਰ ਕਨੂ ਦਾਤਰੀ ਮੰਗੀ ਲੋਹਾਰ ਆਖਿਆ ਲਾਲ ਦਾਤਰੀ ਦੇਵਾ ਜਾਂ ਤੇ ਕੋ ਕਾਲੀ ਦਾਤਰੀ ਦੇਵਾ ਕਾ ਆਖਿਆ ਲਾਲ ਦਾਤਰੀ ਦੇ ਚਾ ਲੋਹਾਰ ਨੇ ਲਾਲ ਲਾਲ ਦਾਤਰੀ ਉਹ ਕੋ ਦਿੱਤੀ ਕਾ ਨੇ ਲਾਲ ਦਾਤਰੀ ਚਾਵਣ ਕੀਤੇ ਚੋਣ ਉਹਦੇ ਗੱਤੀ ਤਾਂ ਉਹਦੀ ਚੋਣ ਸੜ ਗਈ ਤੇ ਕਾ ਅਚਲ ਚੇਤ ਮਰ ਗਿਆ ਕਾਵਾਂ ਦਾ ਸਹੀ ਇਹ ਕਾ ਮਸ਼ਹੂਰ ਹੈ ਇੱਕ ਬਿਆ ਕਾ ਸਭ ਕੁਝ ਸੁਣਦਾ ਤੇ ਦੇਖਾ ਖੜਾ ਉਹ ਘਾਹ ਖੁੱਲ ਗਿਆ ਤੇ ਵੰਟੂ ਕਾਖੇ ਉਸ ਜਿਹੜਾ ਕਾਂ ਤੇ ਕੋ ਕਪਣ ਕਿਤੇ ਆਂਦਾ ਪਿਆ ਉਹ ਤਾਂ ਮਰ ਗਏ ਘਾਹ ਆਖਿਆ ਮੇਕੂ ਕਿਆ ਚੰਗਾ ਥੇ ਮਰ ਗਏ ਤਾਂ ਮਰ ਗਏ ਵਾ ਲੋ ਕਾਂ ਮੰਜ ਖੁੱਲ ਗਿਆ ਤੇ ਆਖੇ ਉਸ ਜਿਹੜਾ ਤਾਂ ਤੇਰਾ ਖੀਰ ਮੰਗਦਾ ਹਾ ਉਹ ਮਰ ਗਏ ਤੇ ਉਹ ਆਖਿਆ ਹਾਏ ਹਾਏ ਸ਼ੁਦਾ ਮਰ ਗਏ ਵਾ ਲੋ ਕੁੱਤਾ ਕੋਲ ਟੋਰ ਪਿਆ ਉਹਨਾ ਸੋਣਿਆ ਤਾਂ ਆਖਿਆ ਵਾ ਵਾ ਮਰ ਗਏ ਤਾਂ ਮਰ ਗਏ ਵਾ ਲੋ ਹਿਰਨ ਖੁੱਲ ਗਿਆ ू सुने तो आख्या क्या मार गे तो चंगा थे वाह लो मिट्टी कोल गया ते मिट्टी सुने तो आख्या मार गए तो मार गे वह लो कुम्हार कोल गया सुने तो आख्या भी चंगा थे वह लो घड़े कोल गया सुने तो इो आख्या चंगा थे वाह लो नदी कोल गया तो ਉਹ ਕੋਹਾਂ ਕੇ ਕਾਂ ਦਾ ਹਾਲ ਸੁਣਾਇਓ ਤਾਂ ਉਹੀ ਬਲਦਾ ਇਹੋ ਜਵਾਬ ਦਿੱਤਾ ਵੀ ਚੰਗਾ ਥਿਆ ਵਾਹ ਲੋ ਲਾਲੀ ਕੁਲ ਗਿਆ ਉਹ ਸੁਣਿਆ ਤਾਂ ਆਖਿਆ ਮੈਨੂੰ ਪਤਾ ਜੋ ਮਰਵੇ ਸੀ ਕਿਉਂ ਜੋ ਮੈਂ ਉਹ ਕੋ ਕਾਮੀ ਜਹ ਲਾਇਆ ਹੈ ਜਿੰਦੇ ਉਹ ਮਰ ਵਲ ਨਾਈ ਸਿਆਣੇ ਸੱਚਾ ਆਖੇ ਜਿਹੜਾ ਕੋਈ ਵੀ ਸੋਚੇ ਸਮਝੇ ਮਤੋਂ ਕੰਮ ਕਰੇ ਦੇ ਉਹਦਾ ਹਸ਼ਰ ਖਰਾਬ ਥਿੰਦੇ ਜਿਵੇਂ ਲਾਲੀ ਦੀ ਚਲਾਕੀ ਨੇ ਆਪਣੇ ਅੰਡੇ ਤਾਂ ਬਚਾ ਕੀ ਦੇ ਪਰ ਕਾਂ ਸ਼ੋਦਾ ਆਪਣੀ ਲਾਲਚੇ ਫਸ ਕੇ ਮਾਰਿਆ ਗਿਆ